अस्सलाम वालेकुम। ਟੈਕਨੋ ਸਪਾਰਕ 4 ਲਾਈਟ ਤੇ ਸਪਾਰਕ 4 ਦੋਵਾਂ ਦਾ ਜੰਪਰ ਹੈ, ਰਿੰਗਰ ਜੰਪਰ ਮੋਡਿਊਲ ਤੇ ਇਹਦੇ ਇਹਨਾਂ ਦੋਵਾਂ ਪੁਆਇੰਟਾਂ ਚੋਂ ਇੱਕ ਪੁਆਇੰਟ ਤੇ ਫੇਸ ਆ ਰਿਹਾ ਗਰਾਊਂਡ ਨਾਲ ਲਾ ਕੇ, ਦੋਵਾਂ ਪੁਆਇੰਟਾਂ ਤੇ ਫੇਸ ਨਹੀਂ ਆ ਰਿਹਾ, ਇੱਕ ਪੁਆਇੰਟ ਤੇ ਆ ਰਿਹਾ। ਜਿਹੜੇ ਪੁਆਇੰਟ ਤੇ ਆ ਰਿਹਾ ਉਹਨੂੰ ਦੂਸਰੇ ਨਾਲ, ਦੂਜੇ ਤੇ ਤਾਂ ਨਹੀਂ ਆ ਰਿਹਾ, ਉਹਨੂੰ ਗਰਾਊਂਡ ਨਾਲ ਲਾ ਕੇ ਤੁਸੀਂ ਆਪਣਾ ਕੰਮ ਚਲਾ ਸਕਦੇ ਹੋ, ਲੇਕਿਨ ਸਾਊਂਡ ਪਰਫੈਕਟ ਨਹੀਂ ਆਏਗੀ। ਇਹਦੀ ਪਰਫੈਕਟ ਸਾਊਂਡ ਵਾਸਤੇ ਇੱਥੇ ਇਹ ਰਿੰਗਰ ਆਈ ਸੀ, ਇੱਥੇ ਇੱਕ ਕਵਰ ਹੁੰਦਾ ਇੱਕ ਕੈਪ, ਉਹਨੂੰ ਰਿਮੂਵ ਕਰ ਲੈਣਾ। ਰਿਮੂਵ ਕਰਕੇ ਉਹਦੇ ਥੱਲੇ ਇਹ ਰਿੰਗਰ ਆਈ ਸੀ, ਇਹ ਦੋ ਅੱਗੇ ਡਾਇਵਰਟ ਲੱਗੇ ਨੇ, ਇਹ ਦੋਵੇਂ ਡਾਇਵਰਟ ਜਿਹੜੇ ਨੇ ਇਹ ਰਿੰਗਰ ਦੇ ਨੇ, ਦੋਏ ਪੁਆਇੰਟ। ਇੱਥੋਂ ਦੋਵਾਂ ਨੂੰ ਜੰਪਰ ਅਪਲਾਈ ਕਰ ਲਓ, ਜਾਂ ਜਿਹੜਾ ਉਹਦਾ ਇੱਕ ਪੁਆਇੰਟ ਹੈ ਉਹਦੇ ਨਾਲ ਕਰ ਲਓ, ਨਹੀਂ ਤੇ ਤੁਸੀਂ ਇਹਨਾਂ ਦੋਵਾਂ ਨੂੰ ਇੱਥੋਂ ਜੰਪਰ ਅਪਲਾਈ ਕਰਕੇ ਇੱਥੇ ਆ ਕੇ ਜਿਹੜਾ ਇਹ ਰਿੰਗਰ ਦੀ ਸਟ੍ਰਿਪ ਹੈ ਉਹਨੂੰ ਡਿਸਕਨੈਕਟ ਕਰਨਾ, ਇੱਥੋਂ ਕੱਟ ਦੇਣਾ। ਕੱਟ ਕੇ ਤੇ ਜੰਪਰ ਦੋਵੇਂ ਜਿਹੜੇ ਨੇ ਉਹ ਲਹਿਦਾ ਇੱਥੇ ਤੁਸੀਂ ਅਪਲਾਈ ਕਰਕੇ ਤੇ ਮੋਬਾਈਲ ਜਿਹੜਾ ਤੁਸੀਂ ਆਪਣਾ ਬਿਲਕੁਲ ਕਲੀਅਰ ਔਰ ਓਰੀਜਨਲ ਸਾਊਂਡ ਨਾਲ ਵਰਕ ਕਰੇਗਾ। ਥੈਂਕ ਯੂ ਫॉर ਵਾਚਿੰਗ ਵੀਡੀਓ। अगर अच्छी लगे इन्हू लाइक शेयर करियो, सबसक्राइब करियो।